सत श्री अकाल चढ़दी कला टाइम टीवी न्यूज़ देखने वाले सारे दर्शकों का मैं राजविंदर कौर स्वागत करती हूं। खबरों की शुरुआत तो पहले एक नज़र मार लेने हैं सुर्खियों के वल। गलवान घाटी के शहीदों का किया गया सन्मान, राष्ट्रपति रामनाथ कोविंद ने किया सन्मान, पंजाब के जवान गुरतेज नूं वीर चक्कर नाल किया गया सन्मानित। केजरीवाल की डिनर पॉलिटिक्स, ऑटो चालक के घर खाधी रात की रोटी, कहा कांग्रेस के उम्मीदवार ऐलान तो पहला ऐलानांगे मुख्यमंत्री का चेहरा। चढ़दी कला टाइम टीवी से चली खबर का होया असर, पत्रकार नाल कुटमार के मामले च सोनू सेठी गिरफ्तार, ढाबा मालक ने पत्रकार की दस्तार की की सी बेअदबी। गलवान घाटी के शहीदों अज सन्मानित किया जा रहा है। देश के राष्ट्रपति रामनाथ कोविंद वालों गलवान घाटी के शहीदों सन्मानित किया गया, जो जवान देश लिए कुर्बान होए, जिस दौरान शहीद संतोष बाबू नूं महावीर चक्कर दे नाल सन्मानित किया गया। पंजाब दे शहीद जवान गुरतेज सिंह नूं वीर चक्कर नाल सन्मानित किया गया। दुश्मन दा मुकाबला करन वाले इन्हां शहीद जवानां दे परिवारां नूं सन्मानित किया गया। इस मौके शौर्य चक्र विजेता लांस नायक संदीप सिंह दे मरण उपरांत उन्हां दी पत्नी गुरप्रीत कौर नूं सन्मानित किया गया। आम आदमी पार्टी के सुप्रीमो ते दिल्ली के मुख्यमंत्री अरविंद केजरीवाल ने बीते दिन मोगा विखे विशाल रैली नूं संबोधन करन तो बाद ऑटो चालकां दे नाल मुलाकात की। इस तो बाद अरविंद केजरीवाल ऑटो च बैठ के ऑटो वाले दे घर खाना खाण लई रवाना होए, जिन्हां दे नाल भगवंत मान ते हरपाल चीमा भी मौजूद रहे। ऑटो चालक दलीप तिवाड़ी ने गुरु नानक भवन विखे ऑटो चालकां ते टैक्सी ड्राइवरां दे नाल कीती मुलाकात दौरान अरविंद केजरीवाल नूं रात दे खाने दा सद्दा दित्ता सी। इस दौरान केजरीवाल भगवंत मान ते हरपाल चीमा नाल ऑटो ते बैठ के चालक दे घर गए। पत्रकारां नाल गल्लबात दौरान जिथे केजरीवाल ने ऑटो चालक दा धन्नवाद कीता, उत्थे उन्हां ने उस नूं परिवार सने दिल्ली आउण दा सद्दा भी दित्ता। जब ऑटो ड्राइवर्स और टैक्सी ड्राइवर्स के साथ हमारा मीटिंग हो रही थी हम लोगों की, तो वहाँ पे दिलीप तिवारी भी थे, ऑटो चलाते हैं, इन्होंने खड़े होके मुझे इनवाइट किया कि आप हमारे घर आइए खाने के लिए। हमें बहुत अच्छा लगा, ये उनकी वाइफ हैं और अभी मैं उनके घर पे खाने के लिए आया। मैं भगवंत मान और चीमा साहब हम तीनों खाने के लिए आए, बहुत इनके पूरे परिवार से मिले, बहुत अच्छा लगा। इनके इनका बहुत अच्छा परिवार है, जॉइंट फैमिली है और बहुत ही स्वादिष्ट खाना इन्होंने बनाया है, खिलाया आज हमें। और अब मैंने इनको बोला है कि जब दिल्ली आए तो मैंने इनको इनवाइट किया है कि पूरे परिवार को मेरे घर पे खाने के लिए लेके आए। ज्यों ज्यों पंजाब विधानसभा चोणां दा समां नज़दीक आ रहा है, त्यों त्यों सारियां ही राजनीतिक पार्टियां वल्लों वोटरां नूं अपने नाल जोड़न दे लई वड्डे वड्डे ऐलान किए जा रहे हैं। इसे लड़ी तहत आम आदमी पार्टी के कन्वीनर दिल्ली के मुख्यमंत्री अरविंद केजरीवाल वालों पंजाब फेरी दौरान मोगा विखे आम आदमी पार्टी की तीजी गरंटी के ऐलान दौरान पंजाब दी औरतां नूं आर्थिक सहूलत मुहैया कराते 1,000 रुपये उन्होंने खाते में भेजने के किए ऐलान का रायकोट विखे वड्डी गिनती में औरतों के वलों स्वागत किया गया। रायकोट के पिंड जलालदीवाल नज़दीक लुधियाना बठिंडा राजमार्ग से एक कार ते मोटरसाइकिल विचकार हुई जबरदस्त टक्कर विच एक व्यक्ति की मौत होने का समाचार प्राप्त होया। मृतक की पछाण गुरमेल सिंह वासी पिंड जलालदीवाल वजों हुई है। इस हादसे की सूचना मिलने से पुजे पुलिस चौकी जलालदीवाला के इंचार्ज SI लखवीर सिंह ने स्थिति का जायजा लिया, मृतक की लाश को कब्जे में लैके पोस्टमार्टम लिए भेज दिता है, कानूनी कार्रवाई शुरू कर दी है।
ਬੀਤੇ ਦਿਨੀ ਚੜ੍ਹਦੀ ਕਲਾ ਟਾਈਮ ਟੀਵੀ ਤੇ ਸਾਡੇ ਚੈਨਲ ਦੇ ਪੱਤਰਕਾਰ ਦੀ ਢਾਬਾ ਮਾਲਕ ਵੱਲੋਂ ਦਸਤਾਰ ਦੀ ਕੀਤੀ ਗਈ ਬੇਅਦਬੀ ਦੀ ਖਬਰ ਨਸ਼ਰ ਕੀਤੀ ਗਈ ਸੀ। ਇਸ ਤੋਂ ਬਾਅਦ ਖਬਰ ਦਾ ਅਸਰ ਹੋਇਆ, ਪੁਲਿਸ ਨੇ ਦੋ ਵਿਅਕਤੀਆਂ ਨੂੰ ਸੇਠੀ ਢਾਬੇ ਤੋਂ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਸੀ, ਪਰ ਮੁੱਖ ਮੁਲਜ਼ਮ ਸੋਨੂੰ ਸੇਠੀ ਫਰਾਰ ਚੱਲ ਰਿਹਾ ਸੀ, ਉਸਨੂੰ ਆਈਓ ਬਲਵਿੰਦਰ ਸਿੰਘ ਦੀ ਟੀਮ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਸਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁਲਿਸ ਨੇ ਦੱਸਿਆ ਕਿ ਸੁਖਵਿੰਦਰ ਸੈਣੀ ਪੱਤਰਕਾਰ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਉਹ 21 ਨਵੰਬਰ ਨੂੰ ਕਿਸੇ ਪ੍ਰੈਸ ਕਾਨਫਰੰਸ ਦੀ ਕਵਰੇਜ ਤੋਂ ਵਾਪਿਸ ਆ ਰਿਹਾ ਸੀ ਤਾਂ ਇਸ ਦੌਰਾਨ ਸੇਠੀ ਢਾਬੇ ਦੇ ਮਾਲਕ ਸੋਨੂੰ ਸੇਠੀ ਵੱਲੋਂ ਉਸਦੀ ਘੇਰ ਕੇ ਉਸ ਨਾਲ ਕੁੱਟਮਾਰ ਕੀਤੀ ਗਈ ਤੇ ਉਸਦੀ ਪੱਗ ਉਤਾਰ ਕੇ ਬੇਅਦਬੀ ਕੀਤੀ ਗਈ ਸੀ। ਤਲਵੰਡੀ ਸਾਬੋ ਡਿਵੀਜ਼ਨ ਮੌੜ ਦੇ ਸਮੂਹਿਕ ਬਿਜਲੀ ਕਾਮਿਆਂ ਦੀ ਮੀਟਿੰਗ ਹੋਈ। ਮੰਡਲ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਕਿ ਹਰ ਰੋਜ਼ ਦੀ ਤਰ੍ਹਾਂ ਧਰਨਾ ਮੰਡਲ ਦਫ਼ਤਰ ਮੌੜ ਤੇ ਰੈਲੀਆਂ ਕੀਤੀਆਂ ਜਾਣਗੀਆਂ। ਜੋ ਬਿਜਲੀ ਕਾਮੇ ਸੰਘਰਸ਼ ਤੋਂ ਬਾਹਰ ਨੇ ਉਹਨਾਂ ਦੇ ਨਾਲ ਰਾਬਤਾ ਬਣਾ ਕੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ। ਇਸ ਤੋਂ ਇਲਾਵਾ ਪੈਨਸ਼ਨਰ ਐਸੋਸੀਏਸ਼ਨ ਨੂੰ ਲਿਖਤੀ ਪੱਤਰ ਜਾਰੀ ਕਰਕੇ ਇਸ ਪ੍ਰੋਗਰਾਮ ਦਾ ਹਿੱਸਾ ਬਣਾਇਆ ਜਾਵੇਗਾ। ਕਰੀਬਨ 4 ਦਿਨ ਤੋਂ ਲਾਪਤਾ ਇੱਕ ਨੌਜਵਾਨ ਦੀ ਲਾਸ਼ ਹੁਸ਼ਿਆਰਪੁਰ ਟਾਂਡਾ ਰੋਡ ਤੇ ਸਥਿਤ ਇੱਕ ਨਿੱਜੀ ਪੈਲਸ ਦੇ ਨੇੜੇ ਝਾੜੀਆਂ ਦੇ ਕੋਲ ਲਟਕਦੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਕਮਲਪ੍ਰੀਤ ਸਿੰਘ ਵਾਸੀ ਅਸਲਪੁਰ ਹੁਸ਼ਿਆਰਪੁਰ ਵਜੋਂ ਹੋਈ ਹੈ, ਜੋ ਕਿ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਬੀਤੇ ਦਿਨੀ ਤਿੰਨ ਖੇਤੀ ਆਰਡੀਨੈਂਸ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਤੇ ਟਿੱਪਣੀ ਕਰਦਿਆਂ ਪੰਜਾਬੀਆਂ ਬਾਰੇ ਸੋਸ਼ਲ ਮੀਡੀਆ ਤੇ ਭੱਦੇ ਕਮੈਂਟ ਕਰਨ ਵਾਲੀ ਕੰਗਨਾ ਰਣੌਤ ਖਿਲਾਫ਼ ਅੰਮ੍ਰਿਤਸਰ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਆਗੂ ਅਨਿਲ ਵਸ਼ਿਸ਼ਟ ਅਤੇ ਹੋਰ ਵਰਕਰਾਂ ਵੱਲੋਂ ਕੰਗਨਾ ਰਣੌਤ ਦੇ ਪੁਤਲੇ ਤੇ ਜੁੱਤੀਆਂ ਦੇ ਹਾਰ ਪਾ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲ ਕਰਦਿਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਆਗੂ ਅਨਿਲ ਵਸ਼ਿਸ਼ਟ ਨੇ ਦੱਸਿਆ ਕਿ ਫਿਲਮੀ ਅਦਾਕਾਰਾ ਕੰਗਨਾ ਰਣੌਤ ਵੱਲੋਂ ਪੰਜਾਬੀਆਂ ਬਾਰੇ ਸੋਸ਼ਲ ਮੀਡੀਆ ਤੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਨਾ ਬਹੁਤ ਹੀ ਮੰਦਭਾਗੀ ਗੱਲ ਹੈ। ਪੰਚਕੂਲਾ ਦੇ ਸੈਕਟਰ 4 ਸਥਿਤ ਹਰਿਆਣਾ ਲੋਕ ਸੇਵਾ ਆਯੋਗ ਦੇ ਦਫ਼ਤਰ ਵਿਖੇ ਵਿਜੀਲੈਂਸ ਦੀ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਦਰਅਸਲ ਵਿਜੀਲੈਂਸ ਦੀ ਟੀਮ ਭਾਰਤੀ ਫਰਜ਼ੀਵਾੜੇ ਵਿੱਚ ਲਿਪਤ ਆਯੋਗ ਦੇ ਸਾਬਕਾ ਉਪ ਸਕੱਤਰ ਤੇ ਅਧਿਕਾਰੀ ਅਨਿਲ ਨਾਗਰ ਸਮੇਤ ਹੋਰ ਦੋਸ਼ੀਆਂ ਨੂੰ ਲੈ ਕੇ ਪਹੁੰਚੀ ਸੀ, ਜਿੱਥੇ ਵਿਜੀਲੈਂਸ ਦੀ ਪੁਲਿਸ ਨੇ ਦਫ਼ਤਰ ਦੇ ਦਸਤਾਵੇਜ਼ਾਂ ਦੀ ਜਾਂਚ ਕੀਤੀ। ਰਾਏਕੋਟ ਵਿਖੇ ਬਿਜਲੀ ਕਾਮੇ ਪੰਜਾਬ ਸਰਕਾਰ ਤੇ ਪਾਵਰਕੌਮ ਮੈਨੇਜਮੈਂਟ ਵੱਲੋਂ ਅਪਣਾਈ ਜਾ ਰਹੀ ਲਾਰੇਬਾਜ਼ੀ ਦੀ ਨੀਤੀ ਖਿਲਾਫ਼ ਗਰਮਾਈ ਹੋਈ ਨੇ। ਸਗੋਂ ਪਾਵਰਕੌਮ ਮੈਨੇਜਮੈਂਟ ਤੇ ਪੰਜਾਬ ਸਰਕਾਰ ਵੱਲੋਂ ਪਿਛਲੇ 10 ਸਾਲਾਂ ਤੋਂ ਮੰਗਾਂ ਲਟਕਾਉਣ ਖਿਲਾਫ਼ 15 ਨਵੰਬਰ ਤੋਂ ਚੱਲ ਰਹੀ ਹੜਤਾਲ ਦੇ 8ਵੇਂ ਦਿਨ ਰਾਏਕੋਟ ਪਾਵਰਕੌਮ ਡਿਵੀਜ਼ਨ ਦਫ਼ਤਰ ਅੱਗੇ ਵਿਸ਼ਾਲ ਗੇਟ ਰੈਲੀ ਕੀਤੀ ਗਈ, ਜਿਸ ਦੌਰਾਨ ਕਾਮਿਆਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ। ਸਰਹੱਦੀ ਇਲਾਕੇ ਮਮਦੌੜ ਦੀ ਸਬ ਤਹਿਸੀਲ ਵਿੱਚ ਨੈਬ ਤਹਿਸੀਲਦਾਰ ਨਾ ਹੋਣ ਕਾਰਨ ਕੰਮ ਕਰਾਉਣ ਆਉਣ ਵਾਲੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਤਹਿਸੀਲਦਾਰ ਵਿਜੇ ਕੁਮਾਰ ਬਹਿਲ ਨੂੰ 3 ਮਹੀਨੇ ਹੀ ਸਬ ਤਹਿਸੀਲ ਮਮਦੌੜ ਵਿਖੇ ਡਿਊਟੀ ਨਸੀਬ ਹੋਈ ਤੇ ਉਹਨਾਂ ਦੀ ਮਲੌਟ ਵਿਖੇ ਬਦਲੀ ਹੋਈ ਤਾਂ ਮਲੌਟ ਵਿਖੇ ਡਿਊਟੀ ਸੰਭਾਲ ਰਹੇ ਮੈਡਮ ਜਸਵਿੰਦਰ ਕੌਰ ਨੂੰ ਸਬ ਤਹਿਸੀਲ ਮਮਦੌੜ ਵਿਖੇ ਤਹਿਸੀਲਦਾਰ ਨਿਯੁਕਤ ਕੀਤਾ ਗਿਆ, ਪਰ 2 ਦਿਨ ਦੀ ਡਿਊਟੀ ਨਿਭਾਉਣ ਮਗਰੋਂ ਪ੍ਰਸ਼ਾਸਨ ਵੱਲੋਂ ਫਿਰ ਕੀਤੇ ਗਏ ਤਬਾਦਲੇ ਨੂੰ 12 ਦਿਨ ਬੀਤ ਜਾਣ ਦੇ ਬਾਅਦ ਵੀ ਸਬ ਤਹਿਸੀਲ ਮਮਦੌੜ ਅੱਜ ਤੱਕ ਤਹਿਸੀਲਦਾਰ ਤੋਂ ਸੱਖਣਾ ਹੈ। ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਦੇ ਰਾਸ਼ਟਰੀ ਪ੍ਰਧਾਨ ਕਮਲ ਪਹਿਲਵਾਨ ਨੇ ਕੇਂਦਰ ਸਰਕਾਰ ਵੱਲੋਂ ਕਰਤਾਰਪੁਰ ਕੋਰੀਡੋਰ ਖੋਲ੍ਹੇ ਜਾਣ ਦਾ ਨਿੱਘਾ ਸਵਾਗਤ ਕੀਤਾ ਹੈ। ਨਾਲ ਹੀ ਉਹਨਾਂ ਦੋਵਾਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸ਼ਰਧਾਲੂਆਂ ਦੇ ਜਥੇ ਦੀ ਗਿਣਤੀ ਵਧਾਈ ਜਾਵੇ, ਜਿਸ ਨਾਲ ਵੱਧ ਤੋਂ ਵੱਧ ਸ਼ਰਧਾਲੂ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।